I'm in one of these buses. Get a hot bear.
نبیوں نے سردار حکم دیتا یا علی ون کے ہاتھ سے دی قوم کو دعوت اسلام دی دے اگر قبول کر بھی ٹھیک ہے ورنہ انہاں دا مال اسباب لوٹ کے انہاں کو قید کر کے میں محمد دے دربار وچ جاواں تھوڑا جہا پیدا ہو گیا کائنات ایک وید ہستی علی ہے جی تک ذکر چلین حاضر میری ادھر آ رہا ہے میں ادھر کھڑا کائنات ایک وید ہستی علی ہے جے محمد دے حکم دا ایک سیکنڈ کتے بھی انکار نہیں کیتا نبیاں دے سردار محمد دا حکم بطول دا شوہر علی کو عدی بن حاتم رو پوش ہو گیا باقیاں تو دعوت اسلام دی تھی انہاں قبول نہ کیتا مولا فرمائے جلدی کرو انہاں دا مال اسباب لٹو انہاں کو قید کرو بس میں مجلس دی ابتدا کر چھوڑ لفظ قاعدہ ہے علی دا حکما صحابی دوڑے انہاں ہر کہے کو قبلہ قائد کیتا ہے کہ جڑے ویلے انہاں قائد کیتا نہ حاتم تئی دی ٹھیک ہو جنہاں دا دین حاضر ہے کرے انہاں نال میں ادھر کھڑا انہاں ہر کہے کو قائد کیتا ہے کہ جڑے ویلے انہاں قائد کیتا نہ حاتم تئی دی ٹھیک ہو ہاتھ تئی دی بھی دی قید دا کرنا ہا ایک صحابی میرے موتا دے کولا مولا تھوڑے حکم مطابق اسا ہر کئی کو قید کیتا ہے تے ہاتھ تئی دی بھی کو قید کیتا ہے دولت گیٹ دے قدر دان لوگوں ہاتھ تئی دی بھی دی قید دا نام ہے میرے کو اجا نہیں دی قسم میں بھئی مار کے ہو نہیں علی شاباش تیرے سمجھن دی کیا ہوا میں آکے ہاتھ تئی دی بھی دی قید دا نام ہے چچڑی علی بادشاہ دی آنکھی وسن لگ گئے میرے مرشد علی جن صحابہ نال گل کی تھی اتھے ہی میرے دادا مرحوم سی گامو شاہ واسف درو موجود ہا جڑے قبلہ بھٹی صاحب دے وی زیادہ استاد انہاں کلام وچ بند کیتے اگر اجازت ہوے تو وہ مصرے سناواں چا میرا مرشد علی نہ تو مخاطب تھی کیا دے اگر تے کفر ہا مگر نام ورہا صفا اوندے ہر جاتے مشہور ہے کرو پردہ داری اماری سوارو تونے دین اسلام دون دور ہے نہ جانو اسیری دی توقیر سمجھو حیا عیدہ حیدر کو منگور ہے پرمیدن اماری دے کولا کے ڈاڑھا نہ بولو خبردار جانو نہ مجبور ہے مولا فرمائے تھا کو کیا پتا ہے اندی خاندانی ہے معلوم میں کو دے سخی پیو دی بھی آئی چا پردہ بناو کے مزدور ہے قدر دی خبر تھا قدر والا جانے شریف آنی ہر جاتے دستور ہے بسم اللہ بڑی قبول میں مولا فرمائے میں حکم دینا کئی مزدور کو رسیا نہیں پانی تو سب میرے دیکھو تو میں مل جائے کوشش کی تھی کرو ذکر حسین دا ماحول خراب کر دیا والا میرا جڑا سفر ہے نا یہ تھوڑا ہے اون بی بی دا سفر دیکھا کرو جڑی پکی ہے جوئی ہوئی اون بی بی دا سفر دیکھا کرو جڑی شام ہی جوئی ہوئی تے جڑی نا دی تھا دیا تو مہمان ہے میں آنکھے جڑے ویلے ہاتھ دیکھتے ہیں بھی کو رسیاں دا نام ہے علی دی اکھی وسن لگیں پرمیندر میں حکم دینا کئی مزدور کو رسیاں نہیں پاتی نہ کئی مزدور کی لکڑی ہے چاہ پرمیندر میں حکم دینا ہر کئی کو معمل سے آپ سوار کرائے ہاتھ دیکھتے ہیں بھی کو معمل سے سوار ہی میں آپ کروے سو جتھا لہام نہ پیا لوہے سے نہیں آپ اگلے جو ملتے ہنج نہ ہوئی تو میں تیری ہے سننا چاہنا اتنا ہے تے کہوں مجھا آج جا رہے جتا سفر شروع تھا ہے نا کئی کہے ویلے میں نے مرشد علی ہاتھ ایک نہیں تھی دی دے محمد نے کول آ کھڑے آ پاوا پکڑ کے پوچھے آ تھک تو نہیں بھائی شاباش اللہ تعالی عبادت قبول کرے میں تھکو بھیڑ میرا مت وقت ویلا پیا سن کے محمد نے
ਫਕਤ ਨਹੀਂ ਪਈ ਕਹਿ ਵੇਲੇ ਆਖੇ ਤਸੀ ਹੋਵੇ ਮੈਂ ਤੇ ਕੋ ਪਾਣੀ ਪਿਲਾਵਾਂ ਮੈਂ ਆਲੀਆ ਦਾ ਬਾਬਾ ਹੈ ਨਹੀਂ ਬਸ ਕਦਰ ਤਾਂ ਲੋਕਾਂ ਪਰ ਖਿਆਲ ਹੈ ਮਜਲੇ ਫਲੇ ਪਾਸੇ ਮੈਂ ਜਿਹੜਾ ਮਜ਼ਮੂਨ ਪੜ੍ਹਦਾ ਪਿਆ ਮੈਂ ਯਕੀਨ ਨਾਲ ਆਦਾ ਪਿਆ ਤੋਂ ਪਹਿਲੀ ਦਫ਼ਾ ਸੁਣਦੇ ਪਏ ਔਰ ਮੇਰੇ ਹੱਥ ਹੀ ਦੁਆ ਕਰੇ ਮੇਰੀ ਮਿਹਨਤ ਨਹੀਂ ਉਹਨਾਂ ਬਜ਼ੁਰਗਾਂ ਦੀ ਮਿਹਨਤ ਹੈ ਜਿਹਨਾਂ ਦੇ ਕਲਮ ਤੇ 14 ਦੇ ਮੁਹਰ ਮੈਂ ਕਿ ਸਫ਼ਰ ਥਾ ਸ਼ੁਰੂ ਕਈ ਕਈ ਵੇਲੇ ਮੇਰਾ ਮੁਰਸ਼ਦ ਅਲੀ ਹਾਤਿਮ ਤੇ ਦੀ ਧੀ ਤੇ ਮੁਹੰਮਦ ਦੇ ਕੋਲ ਆ ਖੜਿਆ ਤੇ ਪੁੱਛਿਆ ਤਸੀ ਤਾਂ ਨਹੀਂ ਥੱਕ ਤਾਂ ਨਹੀਂ ਪਈ ਮੈਂ ਆਲੀਆ ਦਾ ਬਾਬਾ ਹੈ ਨਹੀਂ ਬਸ ਸਫ਼ਰ ਮੁੱਕ ਗਏ ਨਬੀਆਂ ਦੇ ਸਰਦਾਰ ਮੁਹੰਮਦ ਦਾ ਦਰਬਾਰ ਆ ਕਈ ਦੀ ਮਰਜ਼ੀ ਬਹਿ ਗਏ ਮਜ਼ਦੂਰਾਂ ਬਹਿ ਗਈਆਂ ਬੱਚੇ ਬਹਿ ਗਏ ਅਲੀ ਬਾਦਸ਼ਾਹ ਤੇ ਨਬੀ ਬੈਠੇ ਮਿੰਬਰ ਤੇ ਕੈਦੀਆਂ ਦੀ ਫਰਿਸ਼ਤ ਹੇ ਸ਼ੁਰੂ ਕੈਦੀਆਂ ਦੀ ਮੈਂ ਅਦਾ ਖੜਾ ਫਰਿਸ਼ਤ ਹੇ ਸ਼ੁਰੂ ਮੇਰੇ ਦੇਖੋ ਨਹੀਂ ਆ ਗਏ ਕੈਦੀਆਂ ਦੀ ਫਰਿਸ਼ਤ ਹੇ ਸ਼ੁਰੂ ਇਹਨੂੰ ਮੇਰੀ ਵੱਡੀ ਫੈਨ ਮੈਂ ਬਿਲਕੁਲ ਤੇ ਵਹਿਣ ਦੇ ਕਰੀ ਤੇ ਇਹਨੂੰ ਮੇਰੀ ਵੱਡੀ ਫੈਨ ਆਪਣੇ ਪੁੱਤਰ ਨੂੰ ਖੜਾ ਮੇਰਾ ਲਾਲ ਕਾਫੀ ਦੀ ਠੀਕ ਹੈ ਪਰ ਨਾਨਾ ਮੇਰੇ ਘਰ ਹੀ ਨਹੀਂ ਆਇਆ ਮੇਰਾ ਪਿਓ ਕਿਤੇ ਦਿਲ ਬਹੁਤ ਬੇਚੈਨ ਦਰਬਾਰ ਲੱਗੇ ਵੰਨੋ ਉਹ ਕੋ ਆਪੋ ਨਾਨਾ ਜਲਦੀ ਆ ਤੇ ਕੋ ਮੇਰੀ ਮਾਂ ਬਦੂਰ ਸਦੇ ਦੀ ਬਸ ਦੋਵੇਂ ਭੇਰਾਵਾਂ ਰੱਖੇ ਦਰਬਾਰ ਇਸ ਖਤਮ ਇਹ ਜੁਮਲਾ ਅਗਰ ਮੁਲਤਾਨ ਦੀ ਨਗਰੀ ਨਾ ਸਮਝ ਸੀ ਤੇ ਕੌਣ ਸਮਝੇ ਸੀ ਮੁਹੰਮਦ ਹੁਸੈਨ ਪੁੱਤਰਾਂ ਦਾ ਕੀਤੇ ਵੀ ਇਸਤਕਬਾਲ ਅਗਲੇ ਜੁਮਲੇ ਤੇ ਹੰਜ ਨਾਲ ਵੀ ਹੈ ਤੇਰੇ ਵਾਸੀ ਚ ਜਿਹੜਾ ਅਮੀਰ ਹਾ ਉਹਦਾ ਮੂੰਹ ਚੁੰਮੇ ਜਿਹੜਾ ਗਰੀਬ ਹਾਂ ਉਹ ਤਾਂ ਗੱਲ ਚੁੰਮੇ ਹਸਨ ਤਾਂ ਕਹੇ ਗਏ ਨਾਨੇ ਦੇ ਇਕੱਠੇ ਇਹ ਲਵ ਸਮਝੇ ਸੀ ਮੇਰੀ ਪੂਰੀ ਮਜਲਿਸ ਦੀ ਤੇ ਕੋ ਸਮਝ ਆ ਸੀ ਹਾਲੇ ਹੁਸੈਨ ਬੈਠੇ ਨਹੀਂ ਤੇ ਹੁਸੈਨ ਦੀ ਨਿਗਾਹ ਪਈ ਇਹ ਮਜ਼ਦੂਰਾਂ ਤੇ ਅੱਖੀ ਨਹੀਂ ਸਾਵਣ ਦੇ ਬਦਲ ਬਣ ਗਏ ਨਾਨੇ ਦੇ ਦਰਬਾਰ ਹੀ ਪੁੱਛਦਾ ਖੜਾ ਹੈ ਨਾਨਾ ਤੇਰਾ ਦਰਬਾਰ ਤੇ ਕੈਦੀ ਔਰਤਾਂ ਹੁਕਮ ਬਗੈਰ ਮੈਂ ਕੋਈ ਕੰਮ ਨਹੀਂ ਕਰਦਾ ਹੁਸੈਨ ਠੰਡਾ ਸਾਹਿਬ ਬਣ ਕੇ ਆਉਂਦੇ ਅੱਛਾ ਨਾਨਾ ਤੁਸਾਂ ਹੀ ਵੇ ਅਮੀਰ ਮੈਂ ਹਾਂ ਗਰੀਬ ਮਦੀਨੇ ਜਿਹਦਾ ਕੋਈ ਨਾ ਹੋਵੇ ਉਹਦਾ ਵਾਰਸ ਮੈਂ ਹੁਸੈਨ ਨਾਨਾ ਤੁਸਾਂ ਛਾਂ ਤੇ ਬਹੋ ਮੈਂ ਇਹਨਾਂ ਦੇ ਨਾਲ ਵੰਗ ਕੇ ਤੁਹਾਨੂੰ ਭੁਗਤੇ ਨਾਨਾ ਜੇ ਤੱਕ ਇਹਨਾਂ ਦੀਆਂ ਕੈਦਾਂ ਨਾ ਛੁੱਟ ਗਏ ਨਾਨਾ ਮੈਂ ਧੁੱਪ ਨਾ ਛੁੜੇ ਸਾਂ ਨਾਨਾ ਜਿੱਦਾਂ ਇਹਨਾਂ ਦੀਆਂ ਕੈਦਾਂ ਛੁੱਟ ਗਏ ਬੁੱਧਨੇ ਵੱਲ ਹੋਏ ਸੈਨ ਬਣ ਆਖੇ ਕੋਈ ਹੁਸੈਨ ਹੁਸਦਾ ਹਾ ਜਿਹੜਾ ਰੋਵਣ ਹੈ ਮੇਰੀ ਉਹਦੇ ਨਾਲ ਗੱਲ ਹੈ ਮਾਂ ਜੀ ਮੈਂ ਸੁਣਦੀ ਹਾਂ ਜਿਹੜਾ ਮਦੀਨੇ ਵਾਲਾ ਮੁਹੰਮਦ ਹੈ ਜਿਹੜਾ ਮੁਹਰਮ ਦਾ ਚੰਦ ਚੜੇ ਇਹ ਕਹਿੰਦਾ ਰਿਹਾ ਕਰ ਛੁੜੇਦਾ ਹੈ ਬੱਚੀ ਠੰਡਾ ਸਾਹਿਬ ਬਾਹਰ ਕਹਿੰਦੀ ਅੰਮਾ ਕਿੱਡਾ ਚੜਸੀ ਮਾਂ ਜੀ ਮੇਰੀ ਧੀ ਉਹ ਚੰਦ ਚ ਤਾਂ ਕਾਫੀ ਟਾਈਮ ਪਏ ਉਹ ਵੇਲੇ ਬੱਚੀ ਠੰਡਾ ਸਾਹਿਬ ਬਾਹਰ ਕਹਿੰਦੀ ਅੰਮਾ ਜੇ ਸੱਚ ਪੁੱਛਦੀ ਮੈਂ ਕੋ ਵਤਨ ਦੀ ਮੂੰਹ ਦਿਖਾ ਗਈ ਅੰਮਾ ਮੈਂ ਇਹ ਤੱਕ ਹਿੰਦਾ ਨਾ ਰਾਜ਼ਾ ਹੁਣ ਲਗਾਤਾਰ ਬੈਠੇ ਵੇ ਇਹ ਬੈਠੇ ਨੇ ਮੇਰੀਆਂ ਮਾਵਾਂ ਬੇਣੀ ਇਹਨਾਂ ਦੇ ਹਿੱਸੇ ਦਾ ਲਫ਼ਜ਼ ਵਾਲਾ ਪਿਆ ਕਬਰੇ ਸ਼ਬੀਰ ਤੇ ਕਲਾ ਮਈ ਵੇ ਪੜਦਾ ਰਾਣਾ ਤੋਨੀ ਹੁਸੈਨ ਦਾ ਬਚਪਨ ਹਾ ਬੱਚੀ ਦੀ ਗਾਲ ਸੁਣ ਕੇ ਸ਼ਬੀਰ ਕੋ ਆਪਣੀ 3.5 ਸਾਲ ਦੀ ਕੈਦਣ ਯਾਦ ਆ ਗਈ ਦੇਖੋ ਹਾਲੇ ਸਮਝ ਨਾ ਆਈ ਹੋਵੇ ਜੋ ਸ਼ਬੀਰ ਕੋ ਕਿਹੜੀ ਧੀ ਯਾਦ ਆਈ ਹੋ ਸੀ ਸ਼ਬੀਰ ਕੋ ਉਹ ਧੀ ਯਾਦ ਆਈ ਜਿਹਦਾ ਸ਼ਾਮੇ ਗਰੀਬ ਇੱਥੋਂ ਖੂਨ ਲੁੜ ਰਹੇ
ਫੋਨ ਕਰੇ। ਮੈਂ ਕਿਹਾ ਜੇ ਮੈਂ ਸ਼ਾਮੇ ਗਰੀਬਾਂ ਇੱਥੋਂ ਫੋਨ ਜੁੜਦਾ ਇਮਾਮ ਯਮਨ ਵਾਲੇ ਹਾਲਾਤ ਨੂੰ ਜਾਣਦਾ ਹਾਂ ਔਰ ਹੁਸੈਨ ਦੀ ਧੀ ਦੇ ਦੁਰ ਅੱਜ ਦੀ ਤੱਕ ਸ਼ੀਆ ਕੌਮ ਨੂੰ ਭੁੱਲੇ ਨਹੀਂ ਬੈਠਣ ਮੇਰੀਆਂ ਮਾਵਾਂ ਬਹਿਣੀ। ਹੁਣ ਵੀ ਮੈਂ ਉਹ ਮਜ਼ਦੂਰਾਂ ਦੇਖੇ ਜਿਹੜੀਆਂ ਲੋਕਾਂ ਦੇ ਘਰ ਮਜ਼ਦੂਰੀ ਕਰੇ ਨਹੀਂ ਹੈ ਮਜ਼ਦੂਰੀ ਜੋ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰੇ ਸਨ ਈ ਜੁਮਲੇ 'ਤੇ ਮਾਤਮ ਕਰ ਲੱਗਾ ਤੇਰੀ ਆਪਣੀ ਮਰਜ਼ੀ ਕਬਰੇ ਸ਼ਬੀਰ 'ਤੇ ਖੜਾ ਜਿਹੜਾ ਸ਼ਾਮ ਹੋਵੇ ਸੀ ਹੱਥੋਂ ਖਾਲੀ ਨਾ ਹੋਵੇ ਹੈਸੀਅਤ ਮੁਤਾਬਿਕ ਹੁਸੈਨ ਦੀ ਧੀ 'ਤੇ ਦੁਰ ਬਣਵਾ ਰਹੇ ਸਨ ਜਿੱਦਾਂ ਮਾਸੂਮਾਂ ਦੀ ਕਬਰ 'ਤੇ ਵੈਸੇ ਕਬਰ ਕੋ ਗੱਲ ਲਾ ਕੇ ਆਖਣ ਮਾਸੂਮਾਂ ਉੱਠੀ ਗਰੀਬ ਆਮੀ ਜਿਹੜੀ ਫਰੀਆਂ ਮੈਂ ਤੇਰੇ ਦੁਰ ਬਣਵਾ ਆਈ ਆ ਵਾਹ ਬਈ ਵਾਹ ਵਾਹ ਬਈ ਵਾਹ ਇਹਨਾਂ ਵੇੜਾਂ ਦੀ ਅੱਲਾ ਦੀ ਰਹਿਮਤ ਨਾਲ ਜਿਵੇਂ ਤਾਂ ਹੱਕ ਭੇਟ ਬਿਰਾਵਾਂ ਦੀ ਗੁਰਬਤ 'ਤੇ ਰੋਮਣ ਦਾ ਅੱਲਾ ਸ਼ੀਆ ਕੌਮ ਕੋ ਪੈਦਾ ਹੀ ਹੁਸੈਨ ਦੇ ਰੋਮਣ ਵਾਸਤੇ ਅਲੱਗ ਪਰਿਵਾਰ ਔਰ ਮੌਲਾ ਗਵਾਏ ਬੱਚੀ ਦੀ ਗੱਲ ਸੁਣ ਕੇ ਮੈਂ ਕਿ ਹੁਸੈਨ ਨੂੰ ਭੇਜਾਂ ਆਪਣੀ ਕਈ ਦਿਨ ਵੀ ਯਾਦ ਆਈ ਹੋਸੀ ਸ਼ਬੀਰ ਇਹਨਾਂ ਮਜ਼ਦੂਰਾਂ ਦੇ ਨਾਲ ਲਾ ਕੇ ਧੁੱਪ 'ਤੇ ਪੈ ਗਏ ਮੇਰੇ ਦੇਖੋ ਮੇਰੀ ਮਿਹਨਤ ਪੈ ਨਾ ਕਰਾਏ ਧੁੱਪ 'ਤੇ ਪੈ ਗਏ ਪਰ ਮੈਂ ਤਾਂ ਖਬਰਾਂ ਉਹ ਨਾ ਮਦੀਨੇ ਦੇ ਅੰਦਰ ਕੋਈ ਨਾ ਹੋਵੇ ਉਹਦਾ ਵਕੀਲ ਮੈਂ ਹੁਸੈਨ ਪਰ ਮੇਰੇ ਦਿਨ ਸੂਰਜ ਦੇ ਉੱਚੜਾਂ ਇਹਦੀ ਗਰਮੀ ਦਿਓ ਮੇਰੇ ਬਦਨ 'ਤੇ ਪੋਵਾਂ ਹੁਣੇ ਮੈਂ ਦੇਖਦਾ ਨਹੀਂ ਕਿ ਅੱਲਾ ਤੁਹਾਡੀਆਂ ਕੈਦਾਂ ਰਿਹਾ ਕਰੇਗਾ ਜਾਂ ਕੋਈ ਅਗਲਾ ਲੱਗ ਹੁਸੈਨ ਆਖੇ ਮਦੀਨਾ ਹਲ ਗਏ ਫਰਮੈਂਦੇ ਜਿਹੜਾ ਤੁਹਾਡੀਆਂ ਕੈਦਾਂ ਛੁੱਟਣ ਨਾ ਅਤੇ ਮਦੀਨੇ ਵੱਲ ਵਜਾਏ ਵਤਨ ਜਿਹੜਾ ਵਤਨਾਂ 'ਤੇ ਵੱਲ ਵਜਾਏ ਅਖਾਏ ਕੋਈ ਹੁਸੈਨ ਵਸਦਾ ਹਾਂ ਮਰਹਬਾ ਮਰਹਬਾ ਅੱਲਾ ਤੁਹਾਡੀ ਇਬਾਦਤ ਕਬੂਲ ਕਰੇ ਜੇ ਸਾਰੀਆਂ ਕੈਦਾਂ ਛੁਡਾਇਆ ਹੋਏ ਹੁਸੈਨ ਬੈਠੇ ਧੁੱਪ 'ਤੇ ਸੂਰਜ ਚੜ੍ਹੇ ਗਰਮੀ ਪਈ ਹੈ ਬਦਲ 'ਤੇ ਕੀ ਛੋਟੇ ਬੱਚੇ ਤੋਂ ਫਿਰ ਕੇ ਆਖਿਰ ਤੱਕ ਜਾਂ ਜਿਤਨੇ ਸ਼ਹਿਰ ਖੜੇ ਮੇਰਾ ਜਿੱਕਿਆਂ 'ਤੇ ਸਵਾਲ ਹੈ ਹੁਸੈਨ ਦਾ ਧੁੱਪ 'ਤੇ ਬਹਿਣਾ ਨਬੀ ਬਰਦਾਸ਼ਤ ਕਰ ਗਏ ਬੋਲ ਪਵੋ ਯਾਰ ਕਰ ਗਏ ਨਹੀਂ ਬਰਦਾਸ਼ਤ ਕਰ ਸਕਦਾ ਖੁਦਾ ਕਵਾਏ ਸਦਾ ਨੇ ਹਸਨ ਮੇਰੇ ਕੋਲ ਆ ਹਸਨ ਕੋਲ ਆ ਕਰੇ ਮੇਰਾ ਨਾਲ ਹੁਸੈਨ ਬੈਠੇ ਧੁੱਪ 'ਤੇ ਮੇਰਾ ਜਿਗਰ ਫਟ ਗਏ ਉਹਦੇ ਕੋਲ ਲੱਗਾ ਮੈਂ ਜੋ ਅਗਨਾ ਨਾ ਦੇ ਮੈਂ ਤੇਰਾ ਧੁੱਪ 'ਤੇ ਬਹਿਣਾ ਬਰਦਾਸ਼ਤ ਨਾ ਕਰੇਗਾ ਆਛਾ ਤੇ ਆ ਪਏ ਹੁਣ ਮੈਂ ਦੇਖਦਾ ਕਿਹੜਾ ਕਿਹੜਾ ਗਰੀਬ ਬਣ ਕੇ ਆਏ ਕਹਿ ਕੋ ਹੱਥ ਮਾਤਮ ਕਿਤੇ ਮਿਲਾ ਹੈ ਜਿੱਦਾਂ ਹਸਨ ਆ ਕੇ ਦਿੱਤਾ ਨਾ ਨਾਨੇ ਦਾ ਪੈਗਾਮ ਹੁਸੈਨ ਆਦਮ ਜਿਵੇਂ ਨਾਨੇ ਦਾ ਪੈਗਾਮ ਗਿਣਨਾ ਹੈ ਬਣ ਕੇ ਮੇਰਾ ਪੈਗਾਮ ਦੇ ਮੇਰੇ ਨਾਨੇ ਮੁਹੰਮਦ ਕੁਆ ਹੁਸੈਨ ਆਦੇ ਅੱਜ ਵਕਤੇ ਦਰਬਾਰ ਹੀ ਧੁੱਪ 'ਤੇ ਬਾਹਣਾ ਬਰਦਾਸ਼ਤ ਨਹੀਂ ਕਰੇ ਨਾ ਤੇ ਜਿੱਦਾਂ ਚਾਹ ਦਿੱਤੀ ਨਾ ਧੁੱਪ 'ਤੇ ਤੜਫਦੇ ਰਹੇ ਆਫਰੀਨ ਬਈ ਆਫਰੀਨ ਬਈ ਅਲੱਗ ਫਰੀ ਇਬਾਦਤ ਕਬੂਲ ਕਰੇ ਇਹਨਾਂ ਮਿਹਨਤ ਦੀ ਅੱਲਾ ਦੀ ਰਹਿਮਤ ਨਾਜ਼ਰ ਹੋਵੇ ਨਾਨਾ ਜਿੱਦਾਂ ਚਾਹ ਨਹੀਂ ਦੀ ਮੇਰੀ ਲਾਸ਼ ਧੁੱਪ 'ਤੇ ਤੜਫਦੀ ਰਹੇ ਵੰਜੋ ਮੇਰੇ ਨਾਨੇ ਕੁਆ ਕੋ ਹੁਸੈਨ ਆਦੇ ਮੈਂ ਇਹਨਾਂ ਨਾਲ ਕੀਤੀ ਬੈਠਾ ਵਾਦਾ ਜੇ ਤੱਕ ਇਹਨਾਂ ਦਿਨ ਰਿਹਾਈ ਦੇ ਆਦਰ ਮੰਦਿਰ ਮੈਂ ਧੁੱਪ ਤੋਂ ਨਾ ਉੱਠੀ ਹਸਨ ਆ ਕੇ ਦਿੱਤਾ ਪੈਗਾਮ ਮੈਂ ਬਿਲਕੁਲ ਵਹਿਣ ਦੇ ਕਰੀਬ ਆ ਗਈ ਮੁਹੰਮਦ ਅਲੀ ਤੋਂ ਦਿੱਤਾ ਅਲੀ ਪਾਤਸ਼ਾਹ ਰਸੂਲ ਤੋਂ ਦਿੱਤਾ ਪਰ ਮੇਰੇ ਹਸਨ ਮੇਰੇ ਕੋਲ ਆ ਕੋਲ ਆ ਫਰੈਂ ਪਤਾ ਨਹੀਂ ਲੱਖ ਅੱਧਾ ਵਿੱਚ ਕੌਣ ਕੌਣ ਸਮਝੇ ਸੀ ਪਰਮੇਦਨ ਹਸਨ ਘਰ ਵੰਜ ਊ ਹਸਤੀ ਦੋ ਵੰਜ ਜਿਹਦੀ ਦੁਆ ਅੱਲਾ ਰੱਦ ਨਹੀਂ ਕਰੇ ਜਿਹੜੇ ਸਮਝ ਲੈ ਆਪਣੀ ਮਾਂ ਬਦੌਰ ਕੁਆਰ ਮੇਰਾ ਨਾਨਾ ਪਿਆ ਦੇ ਮੁਸੱਲਾ ਵਿਛਾ ਦੁਆ ਮੰਨ ਹੁਸੈਨ ਬਹਿ ਗਏ ਧੁੱਪ 'ਤੇ ਗਰਮੀ ਹੈ ਬਹੁ ਦੇ ਆਦੀ ਇਹਨਾਂ ਦੇ ਰਿਹਾਈ ਦੇ ਆਰਡਰ ਮਿਲੇ ਹੁਸੈਨ ਛੁੜੇ ਸੀ ਧੁੱਪ ਹੁਣ ਤੁਹਾਡਾ ਵੇਨ ਹਾਜ਼ਰ ਹੈ ਮੈਂ ਵੇਨ ਸ਼ੁਰੂ ਕਰਾਂ ਇਹਨੂੰ ਹਸਨ ਅਮੀਰ ਦੌੜੇ ਮੇਰੀ ਸਮਝ ਆਉਂਦੀ ਪਈ ਹੈ ਸਾਰਿਆਂ ਇਹਨੂੰ ਹਸਨ ਅਮੀਰ ਦੌੜੇ ਅਮਾਮਾ ਖੁੱਲ੍ਹ ਕੇ ਗੱਲ ਵਿੱਚ ਆਇਆ ਹੋਇਆ ਦਾਮਨ ਹੰਝਵਾ ਨਾਲ ਪੁੱਛਦਾ ਹੁੰਦੇ ਫੇਰ ਨਾ ਲੈ ਕੋਈ ਨਹੀਂ ਅਤੇ ਰੱਖੇ ਹਵੇਲੀ 'ਚ ਕਦਮ ਬੈਠਣ ਮੇਰੀਆਂ ਮਾਵਾਂ ਬਹਿਣੀ ਫੇਰਾਵਾਂ ਦੀਆਂ ਰੋਣੀਆਂ ਆਖੀ ਬਹਿਣੀ ਕੋਲ ਕਦਮ ਗੁੱਝੀਆਂ ਲੱਗ ਗਿਆ ਅਤੇ ਪਹਿਲੇ ਪਹਿਲੇ ਆਲੀਆ ਦੇਖਾਏ ਅਮੀਰ ਫਿਰਾ ਕੋਲ ਆਉਂਦਾ
तड़प के ये आके हसन का मुंह चमकिया दिए हाय हसन अबीर ही रोंद है मरहबा मरहबा अलग परिवार पर अखी नहीं सामन दे बदल पड़े हो भेंट गल के बई पा क्या दया लिया ई गल रोंदा तेरा हिस्से दे बिरा कोई अजीब मिला जमाल बीबिया जी ओ की मैं दे पता नहीं वजह क्या है पानी देख रोंदे कहे जवान गुस्से रे पै देख रोंदे अगली गाली अधे की दिए जो मदीना हल गई है भेंट गल के बई पा क्या दे पता नहीं वजह क्या है कोई पर्दा दार बाजार टुरदा देख रोंदे आफरीन भाई अलग बड़ी बात है अमीर फिरा दे कॉलेज भाई पा गया जे मैं खुद सा कह दियो ता की हदियो दियो वाह भाई वाह इन वेना ते अल्लाह की रहमत नाल होवे हक ना कर छोड़ई यार हक ना छोड़ई भेन फिरा दे वस्ते वेले को छोड़न दा आज मैं दी भेन जेड़े हक दे हुकम बगैर चल फिर न सके बीबिया जे हुन तो किन पियावे न पर मैं दर में अमली बतूल दो ओ दौलत के मुल्तान दे कदर दान लगाओ बीबिया जे तू कल्हा नवन सा भेन बिरावा जे साजे मेहमान तू है भेन बिराओ थाए जिथे मां मुसले ते बैठी है सजे पासो हसन बैठा है खबे पासो आलिया बैठी है जिन्ना ही बीबी वादा तुफारे थे आले हसन बोले ना आलिया उठी खड़ी है ਇਹ ਤੇ ਗਾਲਤੀ ਪੀਏ ਜੋ ਬੀਬੀ ਮਾਤਮ ਸ਼ੁਰੂ ਕੀਤਾ ਨਿੱਕੇ ਨਿੱਕੇ ਹੱਥ ਬਨ ਗਿਆ ਜੀ ਅੰਮਾ ਏ ਮਦੀਨੇ ਮੇਰਾ ਨਾਨਾ ਮੌਜੂਦ ਏ ਮੇਰਾ ਬਾਬਾ ਮੌਜੂਦ ਏ ਮੇਰੇ ਭਰਾ ਮੌਜੂਦ ਏ ਅੰਮਾ ਮੈਂ ਅਲੀ ਦੀ ਧੀਆ ਮੇਰੇ ਨਾਨੇ ਕੋ ਪੈਗਾਮ ਦੇਵੋ ਬੀਬੀ ਅੱਜ ਕਿਹੜਾ ਪੈਗਾਮ ਆ ਦੇ ਨੂੰ ਬੁਆ ਕੋ ਆਲੀਆ ਪਿਆਦੀ ਆਈ ਅੱਜ ਘਰ ਦੇ ਦਰਵਾਜ਼ੇ ਕੋਲ ਖਿੰਕੇ ਦਰਬਾਰ ਦੇ ਕਹਿ ਦਿਆ ਤਾਂ ਤੈਂ ਪਰਦੇ ਲਵਾਓ ਕਨਾ ਅੱਜ ਮੈਂ ਨਾਨੇ ਦੇ ਦਰਬਾਰ ਨੇ ਖਲਵੇ ਦਿਆ ਨੇ ਕਾ ਕਹਿ ਦਿਓ ਦਰਬਾਰ ਕੀ ਲੈ ਲਿਆ ਕਹਿ ਦਿਓ ਦਰਬਾਰ ਦਾ ਨਾਮ ਹੈ ਬੀਬੀਆ ਦੀ ਕਹਿੰਦੀ ਕਿਉਂ ਆ ਦੀ ਅੰਮਾ ਤੂੰ ਜਾਂਦੀ ਮੈਂ ਸ਼ਾਮ ਵੰਗੜੇ ਵਾਹ ਭਾਈ ਵਾਹ ਭਾਈ ਵਾਹ ਅੱਲਾ ਤੁਹਾਡੀ ਬਾਦਤ ਕਬੂਲ ਕਰੇ ਕਿਬਲਾ ਪਰਦੇ ਬਣ ਜਾ ਕਨਾਤਾਂ ਲੱਗ ਗਈਆ ਅਗੋ ਤੋਂ ਮੁਹੰਮਦ ਦੀ ਤੁਰੀਏ ਨਾਲ ਅਲੀ ਦੀਆਂ ਧੀਆਂ ਤੁਰੀ ਜਿਹੜੇ ਵੇਲੇ ਅਲੀ ਦੀ ਧੀ ਦਾ ਕਤਮ ਮੁਹੰਮਦ ਦੇ ਦਰਬਾਰ ਚ ਆਵਾਂ ਲੱਗ ਹਸਨ ਕਹਿ ਵੇਲੇ ਉਹ ਦੀਵਾਰ ਦਾ ਕਹਿ ਵੇਲੇ ਉਹ ਦੀਵਾਰ ਦਾ ਮਾ ਆਖਿਆ ਮੇਰਾ ਨਾਮ ਦਰਬਾਰ ਤੇ ਨਾਨੇ ਮੁਹੰਮਦ ਰੋਂਦਾ ਕਿਉਂ ਹੈ ਮਾਤਮ ਕਰ ਗਿਆ ਤੇ ਅੰਮਾ ਮੈਂ ਹੀ ਦਰਬਾਰ ਕੋ ਨਾ ਪਿਆ ਰੋਂਦਾ ਮੈਂ ਕੋ ਕੁਝ ਪਿਆ ਦਰਬਾਰ ਯਾਦ ਆ ਗਿਆ ਅੱਜ ਲਾਲੇ ਦਾ ਦਰਬਾਰ ਪਈ ਵੇਂਦੀਏ ਪਹਿਲੇ ਪਰਦੇ ਪਹਿਲੇ ਕਨਾ ਤਲ ਗਿਆ ਅੰਮਾ ਮੈਂ ਕੋ ਦਰਬਾਰ ਯਾਦ ਆ ਗਏ ਜਿੱਤਾ ਹਰ ਮੋਤ ਆਖੀ ਮੈਂ ਕੋ ਚਾਦਰ ਜੋ ਕੱਲੀ ਨਾ ਭਰ ਜਾਏ ਅੰਮਾ ਮਰਹਬਾ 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 ਅੱਲਾ ਤੁਹਾਡੀ ਇਬਾਦਤ ਕਬੂਲ ਕਰੇ ਆ ਇਹਨਾਂ ਵੇਣਾ ਤੇ ਅੱਲਾ ਦੀ ਰਹਿਮਤ ਨਾਜ਼ਿਲ ਹੋ ਅਸ ਆਖਰੀ ਵੇ ਜਿਹੜੇ ਜੁਮਲੇ ਕਿਤੇ ਮਿਹਨਤ ਕਰ ਆਏ ਦਰਬਾਰ ਆ ਗਈ ਹੈ ਆਲੀਆ ਉਥਾ ਆਈ ਬਈ ਜਾਂ ਕਿਤੇ ਸ਼ਬੀਰ ਰੋਂਦੇ ਬੈਠੇ ਬਿਰਾ ਦਾ ਘਰ ਚੁੰਮ ਗਿਆ ਜੇ ਹੁਸੈਨ ਮੈਂ ਤੇਰੀ ਖਾਤੇ ਟੁਰ ਰਹੀ ਹਾਂ ਬੀਬੀ ਆਦੀ ਤੂੰ ਕੱਲਾ ਨਾ ਰੋ ਇੱਥੇ ਦੇ ਮੇਰੇ ਭਾਈ ਵਾਲੇ ਮਹਿਮਾਨ ਹੁਣ ਮੈਂ ਇਹਨਾਂ ਦੀਆਂ ਕਹਿਦਾ ਛੁੜਵੇਂਦੀ
अगर जुमला तेरी समझ जा गया है जुमले ते मजल समझ में दिए मजलूम अधकी ने कैदा छुड़े थे बीबी आ दिए तू देखता सही आलिया उठा ये जिथे मजदूरा बैठी आए बीबी आ दिए मैं कुने को थाले जुका फले थी सलार कौन है हाथ तेरी निधि उठी है बीबी माया अली निधि आ दिए तेरा चन्ना नसीबा तू पानी है शरिया दे दरबारी कै दरबार के आए बीबी आ दिए ना तेरी कै चादर लुटी है नरते को कह रसिया पवाए बीबी आ दिया मैं अली दी दिया होने मैं तेरी कायदा छोड़े दिया आ दिया बीबी की मैं छोड़े से बीबी आ दिया लकीवान सामने देख जरा ताजा जवान बैठा है उत्तुमान कहीं एक जाते को बीबी से न दिया कायदा दवाता है मैं दिया कायदा रिहा कर आलिया जे कायदा दाला मैं आ दिया मैं अगर इजावत होवे आखरी वाय किबला हाथे तई दी धी टुरी है बतूल दी धी टुरी है उठाइए जिता नबिया दा सरदार बैठा है हाथ कमदे जिस्म कमदे नबिया दे परेशान की हुए आदिया नबिया दा सरदार मेरा उलझी वाय मैं आपको नहीं आखा मेरी वकील मेरे को सबक पढ़ाया नबी आते क्या खर्चा दी रो के आदि खड़ी है देखो बीबी आली आदि अकैदा नवाब था है मेरी अकैदा रिहा जगार आली आदि अकैदा का नाम है नबी का ताज रह गया है आप भी कुआं ना लागे आदे ते कोई उम्र कैदा न कैद थे आफरीन भाई कि नवे नाती अल्लाह की रहमत नाजिल होए बीबिया दिए बाबा मैं जान दिया नाना मैं जान दिया एक मौसम थी तेरे दीन ते औखी बढ़ती हुसैन करबला कुछ हुए थी मैं रसिया पाके शाम हो जड़ा है वो मुल्तान दौलत के डाले जन्ने हालिया दिया कैदा जनाम है उहवेले जिब्रील आया है आके नबी दा मुंडा हलाएक आखे नबी दा सरदार अल्लाह पिया दा इना हालिया दिया कैदा नवास्ता दिता है इना दिया कैदा रिहा कर इना को वतन से पुछा उन जितने बैठे रहे आखो ता है मेरा अल्लाह आते कई दी थी आलिया दिया कैदा नवास्ता दिता है उन दिया कैदा रिहा की तैयारी उन लड़की में बर्दाश्त की तावी जब नहीं आ गए ना भाई हाथ जिस रसिया